सिद्धू मूसे वाले अते जसपिंदर दा फिर पै गया पेचा। सिद्धू मूसे वाले नु करता सीधा चैलेंज, कहा जे हिम्मत है ता आजाद चोणा लड़के दिखावे। मानसा विधान सभा हल्के तो कांग्रेस च शामिल होए पंजाबी गायक सिद्धू मूसे वाले अते यूथ कांग्रेस मानसा दे प्रधान जसपिंदर चाहल दा वद्दा कलेश रुकण दा नाम नहीं लै रहा। हुण फिर जसपिंदर चाहल वल्लों सिद्धू मूसे वाले दे खिलाफ प्रेस कॉन्फ्रेंस कर सिद्धू ते कई निशाने साधे गए। जसपिंदर ने कहा कि सिद्धू मूसे वाले अते उसका डोप टेस्ट करवाया जाए, जो भी नशेड़ी निकलेगा उसका तुरंत फैसला किया जाएगा। ਉਥੇ ਜਸਪਿੰਦਰ ਚਾਹਲ ਨੇ ਸਿੱਧੂ ਮੂਸੇ ਵਾਲੇ ਤੇ ਸੋਸ਼ਲ ਮੀਡੀਆ ਤੇ ਉਸ ਨੂੰ ਬਦਨਾਮ ਕਰਨ ਦੇ ਇਲਜ਼ਾਮ ਲਗਾਏ ਨੇ। ਜੀ ਹਾਂ, ਜਸਪਿੰਦਰ ਨੇ ਇਲਜ਼ਾਮ ਲਗਾਏ ਕਿ ਸੋਸ਼ਲ ਮੀਡੀਆ ਰਾਹੀਂ ਉਸ ਨੂੰ ਮੂਸੇ ਵਾਲਾ ਦੇ ਹੱਕ ਦੇ ਵਿੱਚ ਡਟਣ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਜੋ ਕਿ ਕੋਰੀ ਅਫਵਾਹ ਹੈ। ਦੇਖੋ ਜੀ, ਬੀਸੀ ਕਰਨ ਦਾ ਰੀਜ਼ਨ ਇੱਕ ਸਾਡੇ ਜ਼ਿਲ੍ਹੇ ਦਾ ਬੁਖਲਾੜ ਚ ਆਇਆ ਹੋਇਆ ਸਿੰਗਰ ਸਿੱਧੂ ਮੂਸੇ ਵਾਲਾ, ਠੀਕ ਹੈ। ਉਹਨੇ ਬੜੀ ਅੱਜ 15 ਦਿਨ ਹੋ ਗਏ ਭੈੜੀਆਂ ਭੈੜੀਆਂ ਹਰਕਤਾਂ ਕਰ ਰਿਹਾ ਹੈਗਾ, ਠੀਕ ਹੈ। ਅੱਜ ਉਹਨੇ ਆਪਣੇ ਪੇਜ ਤੋਂ ਜਿਹੜੇ ਹੋਰ ਪੇਜ ਨੇ ਆਪਣੇ ਚਲਾਏ, ਆਈਡੀਆਂ ਜਾਲੀ ਆਈਡੀਆਂ ਚਲਾ ਰਿਹਾ ਹੈਗਾ। ਉਹਦੇ 'ਚ ਮੇਰੇ ਕਿਰਦਾਰ ਨੂੰ ਢਾਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਸਪਿੰਦਰ ਵੀਰ ਆ ਜਿਹੜਾ ਉਹ ਵਿਕ ਗਿਆ, ਉਹ ਚਿੱਟੇ ਦਾ ਵਪਾਰੀ ਆ, ਠੀਕ ਹੈ, ਉਹ ਨਸ਼ਾ ਕਰਦਾ, ਇਹ ਕਰਦਾ, ਠੀਕ ਹੈ। ਮੈਂ ਅੱਜ ਸਪਸ਼ਟੀਕਰਨ ਕੀਤਾ ਗਾ ਕਿ ਬਾਹਲੀਆਂ ਗੱਲਾਂ ਤਾਂ ਨਹੀਂ ਮੈਂ ਜਾਣਦਾ। ਸਾਡਾ ਡੋਪ ਟੈਸਟ ਹੋਣਾ ਚਾਹੀਦਾ। ਕੱਲ੍ਹ ਨੂੰ ਸਿੱਧੂ ਮੂਸੇ ਵਾਲੇ ਨੂੰ ਬੁਲਾਓ, ਸਵੇਰੇ ਹੀ ਬੁਲਾਓ, ਉਹਨੂੰ 2 ਦਿਨ ਵੀ ਨਾ ਦਿਓ, ਸਵੇਰੇ ਬੁਲਾਓ, ਸਾਡਾ ਡੋਪ ਟੈਸਟ ਕਰਾਓ ਦੋਨਾਂ ਦਾ। ਜਿਹੜਾ ਡੋਪ 'ਚ ਫੇਲ ਹੋ ਗਿਆ ਉਹ ਘਰੇ ਬੈਠ ਜੂਗਾ, ਬਾਕੀ ਲੋਕਾਂ ਦੀ ਸੇਵਾ ਕਰ ਲੂਗਾ। ਉਹਦਾ ਵੀ ਡੋਪ ਕਰਾਓ ਅਤੇ ਮੇਰਾ ਵੀ ਕਰਾਓ। ਰਹੀ ਗੱਲ ਵਿਕਣ ਦੀ, ਠੀਕ ਹੈ, ਮੈਂ ਚੋਣ ਕਮਿਸ਼ਨ ਨੂੰ ਵੀ ਉਹਦੇ ਮੇਰਾ ਨਾਮ ਯੂਜ਼ ਕਰਕੇ ਅਤੇ ਮੇਰੀ ਫੋਟੋ ਯੂਜ਼ ਕਰਕੇ, ਠੀਕ ਹੈ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ ਉਹ VC ਦੇ ਵਿੱਚ। ਮੈਂ ਚੋਣ ਕਮਿਸ਼ਨ ਨੂੰ ਵੀ ਭੇਜਿਆ, ਮੈਂ SSP ਸਾਹਿਬ ਨੂੰ ਵੀ ਔਰ DGP ਸਾਹਿਬ ਨੂੰ ਵੀ ਭੇਜੂੰਗਾ, ਕਿਉਂਕਿ ਮੇਰੇ ਅਕਸ਼ ਨੂੰ ਢਾਲ ਆ ਰਿਹਾ, ਮੇਰੇ ਕਿਰਦਾਰ ਨੂੰ ਢਾਲ ਆ ਰਿਹਾ, ਉਹ ਕਿਵੇਂ ਮੇਰੇ ਤੋਂ ਢਾਲ ਆ ਸਕਦਾ? ਉਹਨੂੰ ਇਹ ਅਧਿਕਾਰ ਕਿਹਨੇ ਦਿੱਤਾ? ਜੇ ਉਹਦਾ ਤਾਕਤਵਰ ਆ, ਉਹਦਾ ਮਤਲਬ ਕਿ ਇਹ ਥੋੜ੍ਹੀ ਆ ਕਿ ਕਿਸੇ ਦੇ ਵੀ ਤੁਸੀਂ ਕਰੈਕਟਰ 'ਤੇ ਧੱਬੇ ਲਾਓਗੇ, ਕਿਸੇ ਦਾ ਨਾਮ, ਕਿਸੇ ਦੀ ਫੋਟੋ ਕਿਵੇਂ ਯੂਜ਼ ਕਰ ਸਕਦੇ ਹੋ? ਉਹਨੇ ਜਾਲੀ ਆਈਡੀਆਂ ਬਣਾਈਆਂ ਨੇ, ਇਹਨਾਂ ਦਾ ਕਿੱਤਾ ਗਾ ਇਹ, ਜਿਹੜੇ ਸਿੰਗਰਾਂ ਨੂੰ ਵੀ ਇਹਨੇ ਕਾਫੀ ਪਰੇਸ਼ਾਨ ਕੀਤਾ ਹੋਇਆ ਗਾ। ਜੇ ਕੋਈ ਇਹਦੇ ਖਿਲਾਫ਼ ਬੋਲਦਾ ਜਾਂ ਆਵਾਜ਼ ਉਠਾਉਂਦਾ ਗਾ ਜਾਂ ਕੋਈ ਕੰਮ ਕਰਦਾ, ਉਹਨੂੰ ਇਸ ਤਰੀਕੇ ਨਾਲ ਇਹ ਜਲੀਲ ਕਰਦੇ ਨੇ ਤਾਂ ਕਿ ਅਗਲਾ ਦੱਬ ਜੇ ਅਤੇ ਘਰੇ ਬੈਠ ਜੇ। ਮੈਂ ਦੱਸਣਾ ਚਾਹੁੰਦਾ, ਨਾ ਤਾਂ ਮੈਂ ਇਹਦੀ ਇਹ ਜਿਹੜੀ ਬਦਮਾਸ਼ੀ ਕਰਦਾ, ਨਾ ਤਾਂ ਮੈਂ ਉਹ ਬਦਮਾਸ਼ੀ ਤੋਂ ਦਵਾਂ ਜਿਹੜੀਆਂ ਹਰਕਤਾਂ ਨੇ, ਆ ਘਟੀਆ ਘਟੀਆ ਹਰਕਤਾਂ ਕਰ ਰਿਹਾ, ਨਾ ਮੈਂ ਉਹ ਹਰਕਤਾਂ ਦੇ ਅੱਗੇ ਈਨ ਮੰਨਾਂ। ਜਸਪਿੰਦਰ ਨਾ ਕਦੇ ਵਿਕਿਆ, ਨਾ ਕਦੇ ਵਿਕੇ, ਮੇਰਾ ਮੁੱਲ ਕਰੋੜਾਂ ਦਾ ਵੀ ਨਹੀਂ, ਮੇਰਾ ਕੋਈ ਮੁੱਲ ਨਹੀਂ, ਕਿਉਂਕਿ ਬੰਦੇ ਦਾ ਹਮੇਸ਼ਾ ਕਿਰਦਾਰ ਵਿਕਦਾ, ਮੇਰਾ ਕਿਰਦਾਰ ਹੀ ਵਿਕੂ। ਜਸਪਿੰਦਰ, ਤੁਸੀਂ ਕਿਹਾ ਵੀ ਮੈਨੂੰ ਧਮਕੀਆਂ ਆ ਰਹੀਆਂ, ਮਾਰਨ ਦੀਆਂ ਧਮਕੀਆਂ ਵੀ ਆ ਰਹੀਆਂ, ਉਹ ਕੀ ਹੈ, ਕੀ ਮਾਮਲਾ ਕੀ ਹੈ? ਉਹ 10-15 ਦਿਨਾਂ ਤੋਂ ਕਦੇ ਅਮਰੀਕਾ ਤੋਂ 1-2 ਫੋਨ ਆਏ ਤੋਂ ਬਾਹਰੋਂ ਫੋਨ ਆਏ ਸੀਗੇ ਅਤੇ ਕਿ ਯਾਰ ਤੂੰ ਕਿਉਂ ਲੜਦਾ, ਇੱਥੇ ਤੈਨੂੰ ਮਹਿੰਗਾ ਪੈ ਜੂਗਾ, ਇਹਦੇ ਨਾਲ ਤੇਰਾ ਕੀ ਮੁਕਾਬਲਾ, ਜੇ ਤਾਂ 9-11 ਆਏ ਆ। ਮੈਂ ਉਹਨੂੰ ਇੱਕੋ ਜਵਾਬ ਦਿੱਤਾ, ਮੈਂ ਕਿਹਾ ਗੱਲ ਸੁਣੋ ਕਾਕਾ, ਜਿਹੜੀਆਂ ਤੁਸੀਂ ਹਰਕਤਾਂ ਕਰਦੇ ਹੋ ਤਾਂ ਆਵਾਜ਼ ਆ ਜਾਓ, ਠੀਕ ਹੈ। ਮੈਂ ਕੋਈ ਸਿੰਗਰ ਨਹੀਂ ਗਾ ਵੀ ਮੈਨੂੰ ਦੱਬ ਲਓਗੇ, ਜਾਂ ਮੈਂ ਕੋਈ ਬਿਜ਼ਨਸਮੈਨ ਨਹੀਂ ਵੀ ਮੈਨੂੰ ਦੱਬ ਲਓਗੇ, ਠੀਕ ਹੈ। ਮੈਂ ਇੱਕ ਸਪੋਰਟਸਮੈਨ ਹਾਂ, ਮੈਂ ਆਪਣੇ ਹੱਕਾਂ ਲਈ ਹਮੇਸ਼ਾ ਲੜਦਾ ਹਾਂ, ਮੇਰੇ ਖੂਨ 'ਚ ਆ, ਮੇਰੇ ਵਿਰਸੇ 'ਚ ਆ, ਅਸੀਂ ਲੋਕ ਹਿੱਤ ਲਈ ਕੰਮ ਕਰਦੇ ਹਾਂ, ਮੈਂ ਕਰਦਾ ਰਹੂੰਗਾ। ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਜਦੋਂ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਆ ਸਕਦੇ ਹੋ, ਠੀਕ ਹੈ, ਪਰ ਮੈਂ ਲੋਕ ਸੇਵਾ ਨਹੀਂ ਛੱਡ ਸਕਦਾ, ਮੇਰਾ ਇਹ ਸਕੂਨ ਮਿਲਦਾ ਮੈਨੂੰ। ਮੈਂ ਲੋਕਾਂ ਦੇ ਹਿੱਤਾਂ ਲਈ, ਨੌਜਵਾਨਾਂ ਦੇ ਹਿੱਤਾਂ ਲਈ, ਹਰੇਕ ਮਾਂ ਲਈ, ਹਰੇਕ ਭੈਣ ਲਈ ਇਸੇ ਤਰ੍ਹਾਂ ਕੰਮ ਕਰਦਾ ਰਹੂੰਗਾ। ਅਤੇ ਜਿਹੜਾ ਸੋਸ਼ਲ ਮੀਡੀਆ 'ਤੇ ਤੁਹਾਨੂੰ ਗਾਲਾਂ ਵਗੈਰਾ ਆ ਰਹੀਆਂ, ਉਹ ਕਿਵੇਂ ਕੀ ਕਿਉਂ? ਉਹ ਇੰਸਟਾਗ੍ਰਾਮ 'ਤੇ ਮੇਰਾ ਪੇਜ ਆ, ਮੈਸੇਂਜਰ 'ਤੇ ਮੇਰਾ ਪੇਜ ਆ, ਠੀਕ ਹੈ, ਫੇਸਬੁੱਕ 'ਤੇ ਇਹਨਾਂ ਦੇ ਗਰੁੱਪ ਬਣੇ ਹੁੰਦੇ ਨੇ, ਕਿਉਂਕਿ ਇਹਨਾਂ ਨੇ ਫੈਨ ਬਹੁਤ ਹੁੰਦੇ ਨੇ, ਜਦੋਂ ਇਹ ਗਰੁੱਪ 'ਚ ਪਾ ਦਿੰਦੇ ਨੇ ਫੈਨ ਹੁੰਦੇ ਨੇ, ਇਹਨਾਂ ਦੇ ਵਿੱਚ ਗਰੁੱਪ ਬਣਾ ਲੈਂਦੇ ਨੇ ਇਹ ਵੀ ਹੁਣ ਅਸੀਂ ਆਹ ਨੰਬਰ ਪਾਤਾ, ਆਹ ਆਈਡੀ ਪਾਤੀ, ਇਹ 'ਤੇ ਗਾਲਾਂ ਕੱਢੋ, ਠੀਕ ਹੈ। ਇਹ ਫਿਰ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਨੂੰ ਮੈਸੇਜ ਕਰਦੇ ਨੇ ਗੰਦੇ ਗੰਦੇ। ਜੇ ਮੈਂ ਤੁਹਾਨੂੰ ਪੜ੍ਹਾਵਾਂ, ਮੈਂ ਤੁਹਾਨੂੰ ਪੜ੍ਹਾ ਵੀ ਦੇਊਂਗਾ, ਤੁਸੀਂ ਖੁਦ ਕਹੋਗੇ ਵੀ ਉਹ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ, ਵੀ ਐਡੀ ਗੰਦੀ ਸਿਆਸਤ, ਇੰਨੀ ਗੰਦਲੀ ਸਿਆਸਤ ਕਰ ਰਿਹਾ ਉਹ, ਉਸ ਲੈਵਲ ਤੱਕ ਜਾ ਸਕਦਾ, ਇਹ ਮੈਂ ਅੰਦਾਜ਼ਾ ਨਹੀਂ ਸੀ ਲਾ ਸਕਦਾ ਕਿ ਯਾਰ ਐਸੇ ਲੋਕ ਸਾਡੀ ਪਾਰਟੀ 'ਚ ਫਿੱਟ ਹੋਣਗੇ। ਨਹੀਂ ਹੋ ਸਕਦੇ, ਸਾਡੀ ਪਾਰਟੀ ਸ਼ਹੀਦਾਂ ਦੀ ਪਾਰਟੀ ਆ, ਸਾਡੀ ਪਾਰਟੀ ਨੇ ਲੋਕਾਂ ਲਈ ਖੂਨ ਵਹਾਇਆ, ਕੁਰਬਾਨੀਆਂ ਦਿੱਤੀਆਂ ਨੇ। ਇਹ ਰਾਹੁਲ ਗਾਂਧੀ ਦੀ ਸੋਚ ਨਹੀਂ, ਇਹ ਗੁੰਮਰਾਹ ਕਰਕੇ ਕਈ ਲੀਡਰਾਂ ਨੂੰ ਲਿਆਏ ਕਿ ਇਹ ਇੱਕ ਚੰਗਾ ਮੈਸੇਜ ਦਿਓ, ਪਰ ਮੈਨੂੰ ਪਤਾ ਸੀ ਪਹਿਲੇ ਦਿਨ ਤੋਂ ਕਿ ਹਮੇਸ਼ਾ ਗੈਂਗਵਾਰ ਨੂੰ, ਲੱਚਰਤਾ ਨੂੰ, ਗੁੰਡਾਗਰਦੀ ਨੂੰ, ਗਾਲਾਂ ਨੂੰ ਸਟੇਜਾਂ ਤੋਂ ਪ੍ਰਮੋਟ ਕਰਦਾ ਇਹ ਬੰਦਾ, ਠੀਕ ਹੈ, ਹਿੱਲੇ ਹੋਏ ਦਿਮਾਗ ਦਾ, ਇਹ ਕਦੇ ਸਹੀ ਫਿੱਟ ਨਹੀਂ ਹੋ ਸਕਦਾ ਸਾਡੀ ਪਾਰਟੀ 'ਚ। ਇਹ ਆਪਣੀ ਹਰਕਤਾਂ ਕਰਨ ਲੱਗ ਗਿਆ। ਜਿਸ ਬੰਦੇ ਨੇ ਪਾਰਟੀ ਨੂੰ ਖੂਨ ਪਸੀਨੇ ਦੀ ਕਮਾਈ ਦਿੱਤੀ ਹੈ, ਜਿਸ ਬੰਦੇ ਨੇ ਆਪਣੀ ਜ਼ਿੰਦਗੀ ਸੋਹਣੀ ਜਵਾਨੀ ਦੇ ਦਿਨ ਪਾਰਟੀ ਦੇ ਮੰਗਰ ਲਾਏ ਨੇ, ਇੱਕ ਮੇਰੀ ਮਾਤਾ ਦੀਆਂ ਇੱਛਾ ਸੀ, ਮੇਰੇ ਪਰਿਵਾਰ ਦੀ ਇੱਛਾ ਸੀ ਕਿ ਸਾਡਾ ਬੱਚਾ ਸਮਾਜ ਲਈ ਚੰਗੇ ਕੰਮ ਕਰੇ, ਅਤੇ ਉਹਦੇ ਸੁਪਨੇ ਖਾਣ ਨੂੰ ਫਿਰਦਾ ਇੱਕ ਬਦਮਾਸ਼ੀ ਕਰਕੇ, ਬਹੁਤ ਗਲਤ ਗੱਲ ਆ।
इनू चेंज करनी चाहिए अपने आप की जिन्हें सियासत च आना तो नहीं फिर ये जो लोग ने मानसा के इनू खैर नहीं पाएंगे इनू नहीं बख्शेंगे ये पछताऊगा बिल्कुल। ब्यूरो रिपोर्ट सांझ टीवी। संतान प्राप्ति कारोबार विच घाटा विदेश यात्रा विच देरी पति पत्नी विच कलेश पढ़ाई विच मन ना लगना प्रेम प्यार सिरे ना चढ़ना कोर्ट कचहरियां दे चक्करां दी परेशानी तो मुक्ति लई पहुंचो मियां बशीर खान जी कोल। एक बार फोन जरूर करो तुहाडा एक फोन बदल सकदा तुहाडी जिंदगी। प्यार विच धोखा खान वाले प्रेमी प्रेमिका भी एक बार जरूर संपर्क करन। हुण सुपने देखना छड्डो ए सब मुसीबतां जां ख्वाहिशां नूं पूरा करन लई चुको कदम। फोन नंबर 9876800